ਫਿਲਹਾਲ ਤੇ ਦਵਾਦਾ ਮਸਕ ਦੇ ਅੰਦਰ ਭਾਜੀ ਤੇ ਮੈਂ ਆ ਗਿਆ ਫਿਰ ਟਾਇਰ ਪਵਾਉਣਾ ਸੀ ਉਹਦੇ ਰਾਸਤੇ ਪਾਸ ਕਿਤੇ ਬੁੜਾ ਹਾਲ ਹੋ ਗਿਆ ਸੀ 4-5 ਦੁਕਾਨਾਂ ਫਿੜੀਆਂ ਗੇਟ ਦਾ ਇਹ ਵੀ ਟਾਇਰ ਨਰਮ ਹੀ ਹੁੰਦਾ ਤੇ ਇਹਦੀ ਹਾਲਤ ਨਾ ਥੋੜੀ ਜੀ ਬਿਹਤਰ ਲੱਗ ਪਈ। अस्सलाम वालेकुम जी आनू भाजी की हाल वाले सारे भरावां दा ठीक ठाक हो ते वैसे ठीक है जिहड़े भरावां ने सब्सक्राइब नहीं किया कर दिओ भाजी फटाफट सब्सक्राइब ते वीडियो नूं लाइक ते कमेंट लाजमी करिया करो भाजी। दिन भाजी अज है बुध दा ते टाइम 12:55 1 वज गया दोपहर दा टाइम है भाजी ते डेट है भाजी अज 2 अक्तूबर ਤੇ ਨਿਕਲੇ ਆ ਭਾਜੀ ਕੰਮ ਦੇ ਉੱਤੇ ਅੱਲਾ ਦਾ ਨਾਮ ਲੈ ਕੇ। ਅੱਛਾ ਤੇ ਇੱਕ ਭਾਈ ਪੁੱਛਦੇ ਪਏ ਸੀ ਕਿ ਯਾਰ ਇਹ ਜਿਹੜਾ ਡਰਾਈਵ ਦੇ ਅੰਦਰ ਗੋਲ ਹੈਗਾ ਇਹਦਾ ਕੀ ਚੱਕਰ ਹੈਗਾ। ਗੋਲ ਦਾ ਬਹੁਤ ਚੱਕਰ ਬਸ ਇਹ ਹੈਗਾ ਕਿ ਬਸ ਤੁਹਾਡੇ ਦਿਲ ਨੂੰ ਤਸੱਲੀ ਹੈਗੀ ਹੈ ਸਮਝੋ ਕਿ ਤੁਸੀਂ ਇੱਕ ਆਪਣਾ ਗੋਲ ਸੈੱਟ ਕਰ ਲਓ ਕਿ ਯਾਰ ਮੈਨੇ ਪੈਸੇ ਕਮਾਣੇ ਨੇ। ਫਾਰ ਐਗਜ਼ਾਮਪਲ ਹੁਣ ਮੈਂ 4000 ਦਾ ਗੋਲ ਸੈੱਟ ਕੀਤਾ ਹੈ ਐਗਜ਼ਾਮਪਲ ਦੇ ਰਿਹਾ ਤੇ ਉਹਦਾ ਜਿਵੇਂ ਜਿਵੇਂ ਮੈਂ ਪੈਸੇ ਅਰਨਿੰਗ ਕਰੀ ਜਾਵਾਂਗਾ ਉਹਦੇ ਵਿੱਚ ਐਡ ਹੋਈ ਜਾਣਗੇ। ਸਮਝ ਲਓ ਕਿ ਬਸ ਇੱਕ ਐਵੇਂ ਫੀਚਰ ਦੇ ਦਿੱਤਾ ਹੈ ਕਿ ਤੁਹਾਨੂੰ ਉੱਥੇ ਨਾ ਵੇਖਣਾ ਪਵੇ ਅਰਨਿੰਗ ਦੇ ਅੰਦਰ ਤਾਂ ਡਾਇਰੈਕਟ ਇੱਥੋਂ ਦੀ ਇੰਜ ਕਰਕੇ ਵੇਖ ਲਓਗੇ ਭਾਜੀ ਆਪਣਾ ਗੋਲ ਪੂਰਾ ਹੋ ਗਿਆ। ਕਹਿੰਦਾ ਕੋਈ ਵੀ ਬੋਨਸ ਦੇ ਉੱਤੇ ਜਾਂ ਕਮਿਸ਼ਨ ਦੇ ਉੱਤੇ ਕੋਈ ਵੀ ਕਿਸੇ ਕਿਸਮ ਦਾ ਕੋਈ ਫਰਕ ਨਹੀਂ ਪੈਂਦਾ ਹੈਗਾ ਤੇ ਨਾ ਹੀ ਕੋਈ ਇਹਦਾ ਰੇਟਿੰਗ ਦੇ ਉੱਤੇ ਫਰਕ ਪੈਂਦਾ ਹੈ। ਜਸਟ ਇੱਕ ਇਹ ਫੀਚਰ ਹੈਗਾ। ਬਾਕੀ ਡਰਾਈਵ ਦੀ ਨਵੀਂ ਇੱਕ ਅਪਡੇਟ ਆਈ ਹੈਗੀ ਹੈ ਤੇ ਉਹਦੇ ਵਿੱਚ ਜਿਹੜੀ ਕਸਟਮਰ ਅਗਰ ਰਾਈਡ ਕਰਵਾਉਂਦਾ ਹੁੰਦਾ ਜੀ ਇੱਕ ਖਾਲੀ ਰਾਈਡ ਦੀ ਆਪਸ਼ਨ ਹੁੰਦੀ ਤੇ ਇੱਕ ਏਸੀ ਰਾਈਡ ਦੀ ਆਪਸ਼ਨ ਹੁੰਦੀ ਹੈ। ਉਹ ਭਾਜੀ ਕਸਟਮਰ ਯਾਨੀ ਕਿ ਕੰਪਨੀ ਜਿਹੜੀ ਹੈਗੀ ਹੈ ਨਾ ਉਹ ਦੋਨਾਂ ਰਾਈਡਾਂ ਨੂੰ ਮਰਜ ਕਰਨ ਲੱਗੀ ਹੈ। ਮਤਲਬ ਕਿ ਬਗੈਰ ਏਸੀ ਵਾਲੀ ਰਾਈਡ ਜਿਹੜੀ ਹੈਗੀ ਹੈ ਜਿਹੜੀ ਸਿੰਪਲ ਹੁੰਦੀ ਹੈ ਰਾਈਡ ਵੱਡੀ ਗੱਡੀ ਦੀ ਉਹ ਖਤਮ ਕਰਕੇ ਉਹਨਾਂ ਨੂੰ ਬਸ ਕੋਈ ਕੈਟਾਗਰੀ ਦੇ ਵਿੱਚ ਲੈ ਕੇ ਆਉਣ ਲੱਗੀ ਕਿਉਂਕਿ ਉਹਦੇ ਵਿੱਚ ਕਸਟਮਰ ਭਾਜੀ ਕਨਫਿਊਜ਼ ਹੋ ਜਾਂਦਾ ਸੀ ਕਿਉਂਕਿ ਫਿਰ ਆਲਮੋਸਟ ਤਕਰੀਬਨ ਦੋਨਾਂ ਦਾ ਸੇਮ ਹੁੰਦਾ ਕੋਈ 5-10 ਰੁਪਏ ਦਾ ਫਰਕ ਹੁੰਦਾ ਤੇ ਇਸ ਵਾਰ ਤੋਂ ਜਿਹੜਾ ਹੈਗਾ ਨਾ ਉਹ ਕੰਪਨੀ ਦੀ ਮੇਲ ਆਈ ਸੀ ਕਿ ਅਸੀਂ ਭਾਜੀ ਇਹਦੇ ਤੇ ਵਰਕ ਕਰਦੇ ਪਏ ਤੇ ਅਸੀਂ ਇਹਨੂੰ ਖਤਮ ਕਰ ਦੇਣਾ ਹੈਗਾ। ਮਤਲਬ ਕਿ ਜਿਹੜੀ ਮਿਨੀ ਦੀ ਰਾਈਡ ਉਹ ਤੇ ਰਹੇਗੀ ਲੇਕਿਨ ਜਿਹੜੀ ਇੱਕ ਖਾਲੀ ਰਾਈਡ ਹੁੰਦੀ ਹੈ ਤੇ ਇੱਕ ਹੁੰਦੀ ਹੈ ਖਾਲੀ ਏਸੀ ਰਾਈਡ ਉਹਨੂੰ ਖਤਮ ਕਰਕੇ ਭਾਜੀ ਹੁਣ ਇੱਕੋ ਹੀ ਕੈਟਾਗਰੀ ਦੇ ਵਿੱਚ ਲੈ ਆਏਗੀ। ਤੇ ਇੱਕ ਹੋਰ ਭਾਈ ਦਾ ਮੈਸੇਜ ਆਇਆ ਸੀ ਕਿ ਭਾਜੀ ਕਿ ਬੈਂਕ ਲੀਜ਼ ਉੱਤੇ ਮੈਂ ਆਲਟੋ ਲੈ ਕੇ ਤੇ ਉਹਨੂੰ ਮੈਂ ਚਲਾਉਣਾ ਹੈ ਤੇ ਮੇਰੀ ਇੰਸਟਾਲਮੈਂਟ ਨਿਕਲ ਆਏਗੀ। ਭਰਾ ਜੀ ਤੁਹਾਡੀ ਇੰਸਟਾਲਮੈਂਟ ਨਿਕਲ ਆਏਗੀ 15 ਘੰਟੇ ਕੰਮ ਕਰਨਾ ਪੈਣਾ ਭਾਜੀ ਤੁਹਾਨੂੰ ਤੇ ਨਿਕਲ ਆਏਗੀ ਇੰਸਟਾਲਮੈਂਟ। ਅੱਲਾ ਖੈਰ ਕਰੇ ਜਿਹੋ ਜਿਹੇ ਕੰਮਾਂ ਦੇ ਹਾਲਾਤ ਨੇ ਭਾਜੀ ਸਿੱਧੀ ਸਾਫ਼ ਗੱਲ ਏ ਕਿਉਂਕਿ ਤੁਸੀਂ ਬੈਂਕ 'ਚੋਂ ਲੀਜ਼ ਕਰਾਣੀ ਤੇ ਘੱਟੋ ਘੱਟ ਵੀ ਉਹਦੀ ਇੰਸਟਾਲਮੈਂਟ ਬਣੀ ਤੇ ਮੇਰੇ ਹਿਸਾਬ ਨਾਲ 50000 ਦੇ ਉੱਤੇ ਹੀ ਬਣਨੀ ਹੈ ਤੇ 50000 ਦੇ ਮਹੀਨਾ ਖੈਰ ਨਿਕਲ ਆਉਂਦਾ ਆਰਾਮ ਦੇ ਨਾਲ। ਲੇਕਿਨ ਇਹ ਕਿ ਤੁਸੀਂ ਵੀ ਤੇ ਕੋਈ ਆਪਣਾ ਖਰਚਾ ਕੋਈ ਦਾੜੂ ਸ਼ਾੜੂ ਪੀਣਾ ਹੈ ਕੋਈ ਦਵਾਈ ਦਾੜੂ ਰੋਟੀ ਪਾਣੀ ਲੰਗਰ ਪਾਣੀ ਤੇ ਭਾਜੀ ਫਿਰ ਟਾਈਮ ਦੇਣਾ ਪਏਗਾ ਤੁਹਾਡੇ ਸਾਹਮਣੇ ਹੀ ਆ। ਲਿਆਦਾ ਫਿਲਹਾਲ ਤੇ ਹੁਣ ਇਹ ਜਿਹੜੇ ਹੁਣ ਆਉਣ ਵਾਲੇ ਜਿਹੜੇ ਮਹੀਨੇ ਹੈਗੇ ਨੇ ਸਰਦੀਆਂ ਦੇ ਅੰਦਰ ਸ਼ਾਦੀ ਵਿਆਹ ਹੋਣਗੇ ਤੇ ਇਹ ਸੀਜ਼ਨ ਹੈਗਾ ਫਿਰ ਅੱਲਾ ਖੈਰ ਕੀਤੀ ਉਸ ਤੋਂ ਬਾਅਦ ਫਿਰ 9 ਮਹੀਨਿਆਂ ਬਾਅਦ ਫਿਰ ਭਾਜੀ ਫਿਰ ਹਸਪਤਾਲਾਂ 'ਚ ਲਾਈਨਾਂ ਲੱਗ ਜਾਂਦੀਆਂ ਨੇ ਚੁਣੇ ਮੁੰਨੇ ਆਉਣ ਲੱਗ ਜਾਂਦੇ ਨੇ ਤੇ ਜ਼ਿਆਦਾਤਰ ਆਲਮੋਸਟ ਕੰਮ ਸ਼ੁਰੂ ਹੁੰਦਾ ਸੀ ਰਮਜ਼ਾਨ ਸ਼ਰੀਫ ਦੇ ਅੰਦਰ ਤੇ ਉਸ ਤੋਂ ਬਾਅਦ 11 ਮਹੀਨੇ ਕੰਮ ਰਹਿੰਦਾ ਸੀ ਤੇ ਲੇਕਿਨ ਇੱਕ ਸਾਲ ਫਸਟ ਸਾਲ ਹੀ ਹੈਗਾ ਐਸਾ ਤੇ ਬਸ ਤੁਹਾਡੇ ਭਰਾ ਨੇ ਵਲੋਗਿੰਗ ਸ਼ੁਰੂ ਕੀਤੀ ਹੈ ਤੇ ਬਸ ਫਿਰ ਉਸ ਤੋਂ ਬਾਅਦ ਕੰਮ ਜ਼ਰਾ ਠੰਡਾ ਰਹਿਣ ਲੱਗ ਗਿਆ। ਤੇ ਹੁਣ ਅੱਜ ਕੱਲ੍ਹ ਜੋ ਰੂਟੀਨ ਚੱਲਦੀ ਪਈ ਅੱਜ ਕੱਲ੍ਹ ਇਹੀ ਇੱਕ ਦਿਨ ਚੰਗਾ ਲੱਗ ਗਿਆ ਤੇ ਇੱਕ ਦਿਨ ਮੰਦਾ ਲੱਗ ਗਿਆ ਤੇ ਇਸੇ ਤਰ੍ਹਾਂ ਭਾਈਜਾਨ ਅਗਰ ਟਾਈਮ ਦਿਓਗੇ ਕਮ ਸੇ ਕਮ 12 ਘੰਟੇ ਤੁਸੀਂ ਡਿਊਟੀ ਕਰੋ ਤੇ ਕਿਸ਼ਤ ਨਿਕਲ ਆਏਗੀ। ਤੇ ਬਾਕੀ ਇਹ ਹੈਗਾ ਤੁਹਾਡੇ ਕੋਲ ਬੈਕਅਪ ਹੋਣਾ ਚਾਹੀਦਾ ਥੋੜ੍ਹਾ ਜਿਹਾ ਕਿ ਜਿਸ ਮਹੀਨੇ ਫਾਰ ਐਗਜ਼ਾਮਪਲ ਅਗਰ ਕਿਸ਼ਤ ਨਹੀਂ ਵੀ ਨਿਕਲੀ ਤਾਂ ਤੁਸੀਂ ਪੱਲਿਓਂ ਪਾ ਕੇ ਭਾਜੀ ਪੈਸੇ ਦੇ ਦਿਓ ਤੇ ਲਿਆਦਾ ਜੇ ਤੁਸੀਂ ਇਹਦੇ ਉੱਤੇ ਹੀ ਰਵੋਗੇ ਤੇ ਫਿਰ ਕਿਉਂਕਿ ਰੋਡ 'ਤੇ ਚੱਲਣ ਵਾਲੀ ਚੀਜ਼ ਹੈ ਭਾਜੀ ਬਚ ਵੀ ਜਾਂਦੀ ਕੋਈ ਪਤਾ ਨਹੀਂ ਹੁੰਦਾ ਕਿਸੇ ਟਾਈਮ ਕੁਝ ਵੀ ਹੋ ਸਕਦਾ ਤੇ ਇਸ ਲਈ ਜਿਹੜਾ ਹੈਗਾ ਨਾ ਉਹ ਤੁਸੀਂ ਹਿਸਾਬ ਕਿਤਾਬ ਦੇ ਨਾਲ ਲੈਣੀ ਹੈ ਆਪਣਾ ਥੋੜ੍ਹਾ ਜਿਹਾ ਬੈਕਅਪ ਵੀ ਲੈਣਾ ਤੇ ਲੈ ਲਓ ਉਹਦਾ ਨਾਂ ਲੈ ਕੇ ਭਾਜੀ ਨਿਕਲੇਗੀ ਤਕਰੀਬਨ ਲੱਖ ਰੁਪਈਆ ਮਹੀਨਾ ਦੇ ਆਰਾਮ ਦੇ ਨਾਲ ਨਿਕਲ ਹੀ ਜਾਏਗਾ। ਕੋਈ 10 ਘੰਟੇ 12 ਘੰਟੇ ਡਿਊਟੀ ਕਰੋਗੇ ਤੇ
ਦਿਲ ਲਾ ਕੇ। ਤੇ ਬਾਕੀ ਨੀਅਤ ਸਾਫ਼ ਰੱਖ ਕੇ ਕੰਮ ਕਰੋ, ਅੱਲਾ ਖੈਰ ਕਰੋ, ਬਰਕਤਾਂ ਹੀ ਬਰਕਤਾਂ ਨੇ। ਅੱਲਾ ਕੋਲੋਂ ਰਿਜ਼ਕ ਹਲਾਲ ਦੀ ਦੁਆ ਕਰੋ ਕਿ ਸਾਨੂੰ ਰਿਜ਼ਕ ਹਲਾਲ ਨਸੀਬ ਹੋਵੇ। ਤੇ 1 ਰੁਪਿਆ ਵੀ ਐਵੇਂ ਹਰਾਮ ਦਾ ਵਿੱਚ ਪਾ ਕੇ ਤੇ ਸਾੜੀ ਰੋਟੀ ਹਰਾਮ ਨਹੀਂ ਕਰਨੀ ਚਾਹੀਦੀ। ਖੈਰ ਹੁਣ ਭਾਜੀ ਖਾਣੇ ਆ ਪਾਣ ਤੇ ਫਿਰ ਵੇਖਦੇ ਆ ਰਾਈਡਾਂ। ਉਂਝ ਰਾਈਡਾਂ ਹੋ ਜਾਂਦੀਆਂ ਨੇ, ਸਕੂਲ ਦੀ ਛੁੱਟੀ ਦਾ ਟਾਈਮ ਹੋਇਆ ਤੇ ਜਿਹੜਾ ਹੈਗਾ ਨਾ ਆਪਣਾ ਰਸ਼ ਵੀ ਹੋਏਗਾ ਬਾਹਰ। ਹੁਣ ਹਿਸਾਬ ਦੀ ਰਾਈਡ ਚੁੱਕਾਂਗੇ ਉਸ ਇਲਾਕੇ ਦੀ ਜਿੱਥੇ ਭਾਜੀ ਸਾਨੂੰ ਰਸ਼ ਨਾ ਮਿਲੇ। ਹੈਲੋ ਉਸਤਾਦ ਜੀ, ਉੱਥੋਂ ਦੀ ਮੈਨੂੰ ਰਾਈਡ ਮਿਲੀ ਸੀ ਆਪਣਾ ਅਲਕਰੀਮ ਗਾਰਡਨ ਦੀ, 530 ਰੁਪਏ ਦੀ ਉਹ ਰਾਈਡ ਕੀਤੀ ਹੈ। ਤੇ ਉਸ ਤੋਂ ਬਾਅਦ ਨਾ ਹੁਣ ਬੜਾ ਇੱਕ ਰਾਈਡ ਆਈ ਹੈ, ਫੇਸ 6 ਜਾਣਾ ਨੇ, ਸਿਰਫ ਫੇਸ 6 ਜਾਣਾ ਹੈ। ਤੇ ਮੈਂ ਇਸ ਵੇਲੇ ਤੋਂ ਇੱਧਰ ਆ ਗਿਆ ਭਾਜੀ, ਬਹੁਤ ਹੀ ਗੰਦਾ ਇਲਾਕਾ ਹੈ। ਸੂਤਰ ਮੇਲਾ ਦੀ ਸਾਈਡ ਤੋਂ ਕਸਟਮਰ ਨੂੰ ਪਿਕ ਕਰਨਾ ਤੇ ਹਾਲਾਤ ਬੁੜੇ ਹੀ ਨੇ ਇਸ ਇਲਾਕੇ ਦੇ। ਤੇ ਗਟਰ ਖੁੱਲੇ ਨੇ ਭਾਜੀ ਤੇ ਲੋਕੇਸ਼ਨ ਤੇ ਆਪਾਂ ਪਹੁੰਚ ਗਏ। ਫੋਨ ਤੇ ਮੇਰੀ ਗੱਲ ਹੋ ਗਈ ਉਹਦੇ ਨਾਲ ਤੇ ਬਾਹਰ ਨੂੰ ਬਹਾ ਕੇ ਤੇ ਨਿਕਲਦੇ ਆ। ਇਲਾਕਾ ਬਹੁਤ ਗੰਦਾ ਬੜਾ ਦਾ। ਆ ਚੈੱਕ ਕਰੋ ਭਾਜੀ, ਉਹ ਫੁੱਟ ਹੋਇਆ। ਕੀ ਕਰੇ ਬੰਦਾ, ਲੋਕੇਸ਼ਨ ਵੀ ਉਹਨੇ ਫੜ ਕੇ ਗਲਤ ਪਾਈ ਹੋਈ ਹੈ। ਮੇਰੇ ਮੂੰਹ ਸੁਣਦਾ ਮਿਲੀ ਦੀ ਰਾਈਡ ਹੈ 900 ਕੋਈ। ਮੈਂ ਕਿਹਾ ਚਲੋ ਫੇਸ 6 ਜਾਵਾਂਗੇ, ਉੱਥੋਂ ਕੋਈ ਨਾ ਕੋਈ ਤੇ ਰਾਈਡ ਮਿਲ ਹੀ ਜਾਏਗੀ। ਅੱਛਾ ਤੇ ਉਸਤਾਦ ਜੀ ਟਾਈਮ 5 ਵੱਜ ਗਏ ਨੇ ਪੂਰੇ, ਸ਼ਾਮ ਦਾ ਟਾਈਮ ਹੋ ਗਿਆ ਤੇ 2 ਹੀ ਰਾਈਡਾਂ ਉਤਾਰੀਆਂ ਹੋਈਆਂ ਨੇ ਇਨਡਰਾਈਵ ਦੀਆਂ। ਤੇ ਰਾਈਡ ਭਾਜੀ ਕੋਈ ਲੱਗਦੀ ਨਹੀਂ ਪਈ। ਸਭ ਰਾਈਡਾਂ ਆਫਰਾਂ ਭੇਜਦੇ ਪਏ ਲੋਕਾਂ ਨੂੰ, ਰੇਟੋ ਰੇਟ ਵੀ ਐਲਵਾ ਨੂੰ ਵੀ ਭੇਜ ਦਿੰਦੇ ਆ ਭਾਜੀ ਲੋਕ ਨਾ ਜਾ ਨਹੀਂ ਰਹੇ। ਤੇ ਕੰਮ ਦੀ ਸੂਰਤ ਹਾਲਤ ਬੜੀ ਖਰਾਬ ਨਜ਼ਰ ਆ ਰਹੀ ਹੈ। ਬਾਕੀ ਅੱਲਾ ਖੈਰ ਕਰੇ। ਤਕਰੀਬਨ 5 ਘੰਟੇ ਹੋ ਗਏ ਨੇ ਨਿਕਲੇ ਤੇ 2 ਹੀ ਰਾਈਡਾਂ ਲਾਈਆਂ ਨੇ। ਜੈਂਗੋ ਨੂੰ ਤੇ ਮੈਂ ਮੂੰਹ ਨਹੀਂ ਲਾ ਰਿਹਾ ਭਾਜੀ, ਨਾ ਹੀ ਮੈਂ ਜੈਂਗੋ ਨੂੰ ਮੂੰਹ ਲਾਣਾ। ਕੋਈ ਗੱਲ ਨਹੀਂ, ਰਾਈਡ ਆਵੇਗੀ ਕਰੀਮ ਦੀ ਜਾਂ ਇਨਡਰਾਈਵ ਦੀ ਉਹੀ ਕਰਾਂਗੇ। ਜੈਂਗੋ ਤੇ ਮੈਂ ਆਉਣੀ ਨਹੀਂ ਕੀਤੀ, ਜੋ ਮਰਜ਼ੀ ਹੋਈ ਹੈ। ਬਾਕੀ ਉਹ ਜ਼ਮਾਨਾ ਯਾਦ ਆ ਰਿਹਾ ਭਾਜੀ ਉਬਰ ਵਾਲਾ। ਤੇ ਬੈਠਾ ਮੈਂ ਵੀ ਸੋਚਦਾ ਪਿਆ ਕਿ ਮੈਂ ਕਿਹਾ ਯਾਰ ਅੱਜ ਤੋਂ ਕੋਈ 4 ਸਾਲ ਪਿੱਛੇ ਜਾਈਏ, 5 ਕਰੋਨਾ 2000 ਮਤਲਬ ਕਿ 18 ਦੇ ਵਿੱਚ ਅਗਰ ਜਾਈਏ ਅਸੀਂ, ਤੇ ਇੰਨਾ ਕੰਮ ਹੁੰਦਾ ਸੀ, ਰੋਟੀ ਖਾਣ ਦਾ ਟਾਈਮ ਨਹੀਂ ਸੀ ਹੁੰਦਾ ਭਾਜੀ। ਤੇ ਗੱਡੀ ਦਾ ਸੁਬਾਹ ਸਲਫ ਮਾਰਨਾ ਹੈ ਤੇ ਸ਼ਾਮ ਨੂੰ ਬੰਦ ਕਰਨਾ, ਏਸੀ ਔਨ ਹੋਣਾ, ਰਾਈਡ ਤੇ ਰਾਈਡ, ਰਾਈਡ ਤੇ ਰਾਈਡ, ਰਾਈਡ ਤੇ ਰਾਈਡ। ਤੇ ਹੁਣ ਭਾਜੀ ਠੰਡ ਪ੍ਰੋਗਰਾਮ ਹੈ ਤੇ ਜੈਂਗੋ ਚਲਾ ਲਾਂਗੇ ਤੇ ਫਿਰ ਲੱਭਣਾ ਕੁਛ ਨਹੀਂ ਹੈਗਾ। ਮੈਨੂੰ ਵਾੜਾ ਨਹੀਂ ਖਾਣੀ ਜੈਂਗੋ, ਉਹ ਆਲਟੋ ਸ਼ਾਲਟੋ ਵਾਲਿਆਂ ਨੂੰ ਵਾੜਾ ਖਾ ਜਾਂਦੀ ਤੇ ਕਿਰਾਇਆ ਬੜਾ ਥੋੜਾ ਬੜਾ ਵੇਚਦੇ ਪਏ ਆ ਭਾਜੀ ਜੀ ਰਾਈਡਾਂ। ਤੇ ਬਹਿ ਕੇ ਅੱਕ ਗਈਆਂ ਫੁੱਲ, ਜਿਵੇਂ ਕੋਈ ਰਾਈਡ ਲੱਗਦੀ ਹੈ ਦੱਸ ਦੂੰਗਾ। ਹਾਏ ਓਏ ਉਬੜ ਸਾਜੀ ਫੇਸ 6 ਤੋਂ ਰਾਈਡ ਮੈਨੂੰ ਮਿਲੀ ਸੀ ਕਰੀਮ ਦੀ, ਕ੍ਰੈਡਿਟ ਕਾਰਡ ਦੀ। ਤੇ ਉਹਨੂੰ ਮੈਂ ਲਾਇਆ ਆ ਕੇ ਇੰਡੀਗੋ ਹੋਟਲ। ਉਹਦਾ ਬਿੱਲ ਬਣਿਆ ਭਾਈ 650 ਰੁਪਇਆ ਬਗੈਰ ਏਸੀ ਦੀ ਰਾਈਡ ਹੈਗੀ। ਤੇ ਹੁਣ ਦੁਬਾਰਾ ਮੈਨੂੰ ਇਨਡਰਾਈਵ ਦੀ ਰਾਈਡ ਮਿਲੀ ਹੈ ਭਾਜੀ, ਏਸੀ ਵਾਲੀ। ਅੱਜ ਦੀ ਪਹਿਲੀ ਰਾਈਡ ਏਸੀ ਵਾਲੀ ਭਾਜੀ। ਤੇ ਕਸਟਮਰ ਨੇ ਜਾਣਾ ਪੀਸੀ ਹੋਟਲ। ਲੋ ਫਿਰ ਕਸਟਮਰ ਨੂੰ ਚੁੱਕ ਕੇ ਇਹਨਾਂ ਦੇ ਸੁੱਟਦੇ ਆ ਜਾ ਕੇ ਪੀਸੀ ਹੋਟਲ ਦੇ ਅੰਦਰ। ਫਿਰ ਅੱਗੋਂ ਦੀ ਵੇਖਦੇ ਆ ਰਾਈਡ ਅੱਲਾ ਖੈਰ ਕਰੇ ਕਿੱਧਰ ਦੀ ਜਾਂਦੀ। ਉਸਤਾਦ ਜੀ ਮੱਤ ਵੱਜ ਗਈ, ਯਕੀਨ ਕਰੋ। ਮਾਰ ਰੋਡ ਦਾ ਰਸਤਾ ਬੰਦ ਕੀਤਾ ਹੋਇਆ ਸੀ ਨਹਿਰ ਵਾਲੀ ਸਾਈਡ ਤੋਂ। ਤੇ ਉਹ ਭਾਜੀ ਘੁਮਾ ਕੇ ਆਏ ਆ। 600 ਰੁਪਏ ਦੀ ਰਾਈਡ ਸੀ, ਇਹ ਚੈੱਕ ਕਰੋ। ਤੇ ਮੈਂ ਭਾਜੀ ਕਸਟਮਰ ਦੇ ਕੋਲੋਂ ਦੀ ਨਾ ਉਹਨੂੰ ਕਿਹਾ 900 ਰੁਪਏ ਮੈਨੂੰ ਕਿਹਾ ਦੇ ਦਿਓ, ਕਿਉਂਕਿ ਕੋਈ 7-8 ਕਿਲੋਮੀਟਰ ਐਕਸਟਰਾ ਸਫ਼ਰ ਪੈ ਗਿਆ ਸੀ। ਤੇ ਉਹ ਮੈਨੂੰ 1000 ਰੁਪਇਆ ਦੇ ਗਏ ਨੇ। ਤੇ ਹੁਣ ਤੁਹਾਡਾ ਭਰਾ ਨਿਕਲਦਾ ਪਿਆ ਭਾਜੀ ਪੀਸੀ ਹੋਟਲ ਚੋਂ ਬਾਹਰ। ਤੇ ਹੁਣ ਅੱਲਾ ਖੈਰ ਕਰੇ, ਵੇਖਦੇ ਆ ਰਾਈਡ। ਲੇਕਿਨ ਡੇਵਿਸ ਰੋਡ ਤੋਂ ਰਾਈਡ ਨਹੀਂ ਚੁੱਕਣੀ ਭਾਜੀ, ਇੱਥੇ ਤੇ ਜ਼ਲਾਲਤ ਹੁੰਦਾ ਹੀ ਹੈ। ਤੇ ਕਿਉਂਕਿ ਇੱਧਰੋਂ ਦੀ ਤੇ ਬਿਲਕੁਲ ਟ੍ਰੈਫਿਕ ਬੰਦ ਕੀਤੀ ਹੋਈ ਹੈ ਇਹਨਾਂ ਨੇ। ਅੱਲਾ ਜਾਣੇ ਕੀ ਹੈਗਾ ਇਤਜਾਜ ਕਿ ਜਾਂ ਫਿਰ ਕੀ ਵਜ੍ਹਾ, ਅੱਲਾ ਆਲਮ। ਬੜਾ ਤੁਹਾਡਾ ਬੜਾ ਜਲੀਲ ਹੋ ਗਿਆ ਭਾਜੀ। ਉਤੋਂ ਏਸੀ ਵਾਲੀ ਰਾਈਡ ਸੀ ਤੇ ਮੇਰਾ ਦਿਲ ਭਾਈ ਟਕ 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 ਕਰਦਾ ਪਿਆ ਸੀ। ਮੈਂ ਕਿਹਾ ਮੈਂ ਪੈਟਰੋਲ ਫੁੱਕਦਾ ਪਿਆ ਯਾਰ। ਤੁਹਾਨੂੰ ਕਸਟਮਰ ਨੂੰ ਲਾਣਾ ਦੇ ਗਈ ਸੀ ਫਿਰ। ਤੇ
ਇੱਧਰੋਂ ਦੀ ਨਾ ਹੁਣ ਮੇਰੀ ਸਲਾਹ ਕਿ ਭਾਜੀ ਕਿੱਧਰ ਨੂੰ ਚੱਲੀਏ ਯਾਰ 7:15 ਹੋ ਗਿਆ। ਚਲੋ ਖੈਰ ਵੇਖਦੇ ਹਾਂ। ਵੇ ਲਾਲ ਦੇ ਦਵਾਦਾ ਮਸਕ ਅੰਦਰ ਭਾਜੀ ਤੇ ਮੈਂ ਆ ਗਿਆ ਫਿਰ ਟਾਇਰ ਪਵਾਉਣਾ ਸੀ ਉਹਦੇ ਰਸਤੇ ਪਾਸ ਕਿਤੇ ਬੁਰਾ ਹਾਲ ਹੋ ਗਿਆ ਸੀ। 4-5 ਦੁਕਾਨਾਂ ਫਿੜੀਆਂ ਨੇ ਤੇ ਸਟੇਸ਼ਨ ਦੇ ਉੱਤੇ ਆਇਆ ਤੇ ਟਾਇਰ ਤੁਹਾਨੂੰ ਮਾਂਦਾ ਜੇ ਭਾਜੀ। ਇਹ ਮੈਂ ਐਸਐਮ ਚਬੂਤਰੇ ਤੇ ਚੜ੍ਹ ਕੇ ਬੈਠਾ ਕਾਬਲੀ ਟਾਇਰ ਇਹ ਹੈਗਾ ਭਾਜੀ ਟੋਯੋ ਦਾ ਤੇ ਵੈਸੇ ਇਹ ਮੈਂ ਪਸੰਦ ਕੀਤਾ ਗੁੱਡੀਅਰ ਦਾ। ਇਹ ਵੀ ਟਾਇਰ ਨਾਲ ਨਹੀਂ ਹੁੰਦਾ ਤੇ ਇਹਦੀ ਹਾਲਤ ਨਾ ਥੋੜੀ ਜੀ ਬਿਹਤਰ ਲੱਗ ਪਈ ਚੈੱਕ ਕਰੋ। ਤੇ ਇਹਨਾਂ ਦੋਨਾਂ ਦੇ ਵਿੱਚ ਨਾ ਇੰਨਾ ਜ਼ਿਆਦਾ ਫਰਕ ਨਹੀਂ ਰਹਿ ਗਿਆ ਜਿੰਨੇ ਦੇ ਆ ਮਿਲਦੇ ਪਏ ਨੇ ਉਹਨਾਂ ਦੇ ਚਾਈਨਾ ਦੇ ਮਿਲਦੇ ਪਏ ਨੇ। ਲੇਕਿਨ ਚਾਈਨਾ ਦੇ ਟਾਇਰ ਨਾ ਥੋੜੇ ਜਿਹੇ ਹਾਰਡ ਹੈਗੇ ਨੇ। ਮੈਂ ਸਾਈਜ਼ ਥੋੜਾ ਜਿਹਾ ਵੱਡਾ ਪਵਾਇਆ ਗੱਡੀ ਨੂੰ 55-80-13 ਦਾ ਤੇ ਜਿਹੜਾ ਵੈਸੇ ਜੈਨਮਨ ਲਾ ਕੇ ਆਉਂਦਾ ਨਾ ਟਾਇਰ ਗੱਡੀ ਨੂੰ ਉਹ ਭਾਜੀ ਆਉਂਦਾ ਜੀ ਇਹ ਵਾਲਾ ਟਾਇਰ 75-80-13 ਤੇ ਇਹ ਭਾਜੀ ਉਹ ਫਸਿਆ 35,000 ਤੇ ਮੈਂ ਉਹਨੂੰ ਕਹਿੰਦਾ ਯਾਰ 32,000 ਰੁਪਇਆ ਲੈ ਲੈ ਤੇ ਉਸਤਾਦ ਹੁਣ ਮੰਨਦੇ ਨਹੀਂ ਪਏ। ਅੱਛਾ ਉਸਤਾਦ ਜੀ ਟਾਇਰ ਪੈ ਗਏ ਨੇ ਗੱਡੀ ਨੂੰ ਤੇ ਹੁਣ ਵੈਸੇ ਮਜ਼ਾ ਆ ਰਿਹਾ। ਸਟੀਅਰਿੰਗ ਲਿਆ ਮਲਾਈ ਦਾ ਨਾ ਹੋ ਗਿਆ ਇੰਝ ਲੱਗ ਗਿਆ ਜਿਵੇਂ ਕਿਸੇ ਨੇ ਤੇਲ ਲਾ ਦਿੱਤਾ ਤੇ ਆਵਾਜ਼ ਵੀ ਨਹੀਂ ਆ ਰਹੀ ਕੋਈ ਇੰਨੀ ਖਾਸ। ਨਰਮ ਟਾਇਰ ਨੇ। ਪਹਿਲੇ ਵਾਲੇ ਟਾਇਰ ਤੇ ਮੇਰੇ ਬ੍ਰਿਸਟੋਨ ਦੇ ਟਾਇਰ ਹੈਗੇ ਸੀ ਲੇਕਿਨ ਉਹਨਾਂ ਨੂੰ ਪੈਂਚਰ ਭਾਅ ਜੀ ਬੜੇ ਵਾਧੂ ਲੱਗੇ ਸੀ। ਕੋਈ 10-12 ਪੈਂਚਰ ਲੱਗੇ ਹੋਏ ਸੀ ਟਾਇਰਾਂ ਨੂੰ। ਤੇ ਚਾਈਨਾ ਦਾ ਟਾਇਰ ਭਾਅ ਜੀ ਮਿਲਦਾ ਪਿਆ ਸੀ ਲੇਕਿਨ ਚਾਈਨਾ 'ਚ ਵੈਰਾਈਟੀ ਬੜੀ ਹੈ ਜੀ। ਇਹ ਇੰਡੋਨੇਸ਼ੀਆ ਦੇ ਨੇ ਆ ਜੀ ਕਹਿੰਦੇ ਨੇ ਇਹ ਜੀ ਮਲੇਸ਼ੀਆ ਦੇ ਨੇ ਤੇ ਲੋਕਲ ਜਿਹਾ ਟਾਇਰ ਲੱਗਦਾ ਪਿਆ ਸੀ ਮੈਨੂੰ। GTR ਦਾ ਮੈਨੂੰ ਜ਼ਰਾ ਟਾਇਰ ਚੰਗਾ ਲੱਗਾ ਪਰ ਲੇਕਿਨ ਉਹ ਵੀ ਨਾ ਥੋੜੇ ਜਿਹੇ ਵਜ਼ਨ ਦੇ ਵਿੱਚ ਹਾਰਡ ਹੈਗੀ ਸੀ, ਸਖਤ ਸੀ। ਮਤਲਬ ਕਿ ਵਜ਼ਨ ਵੀ ਜ਼ਿਆਦਾ ਸੀ ਉਹਨਾਂ ਦਾ ਤੇ ਦੂਜੇ ਨੰਬਰ ਦੇ ਉੱਤੇ ਸਖਤ ਹੈਗੇ ਸੀ ਟਾਇਰ ਥੋੜੇ ਜਿਹੇ। ਤੇ ਇਹ ਭਾਜੀ ਟਾਇਰ ਸਾਨੂੰ ਮਿਲੇ ਨੇ ਤੁਹਾਡਾ ਬਲਾਕੜੇ ਰੁਪਈਆ ਸਮਝ ਲਓ ਰੁਪਈਆ 35,000 ਦੇ ਪੈ ਗਏ ਜੀ ਟਾਇਰ। ਉਂਝ ਤੇ ਵੈਸੇ 34,000 ਦੇ ਦਿੱਤੇ ਨੇ ਤੇ 1000 ਰੁਪਈਆ ਭਾਜੀ ਉਹਨਾਂ ਨੂੰ ਮੈਂ ਉਂਝ ਦੇ ਦਿੱਤਾ। ਮੈਂ ਕਿਹਾ ਚਲੋ ਮਜਾਸ਼ੀ ਮਾਰੋ ਬੜੀ ਉਹਨਾਂ ਨੇ ਵੀਲ ਬੈਲਸਿੰਗ ਇਹ ਉਹ ਕਰ ਕੁੜ ਕੇ ਨਾ ਟਾਇਰ ਪਾਏ ਨੇ। ਤੇ ਬਾਕੀ ਐਸੋ ਸਸਤੇ ਵੀ ਮਿਲਦੇ ਵੀ। ਅਸਲ 'ਚ ਗੱਲ ਹੈਗੀ ਟਾਇਰ ਦੀ ਕੰਡੀਸ਼ਨ ਦੇ ਉੱਤੇ ਡਿਪੈਂਡ ਕਰਦਾ ਟਾਇਰ ਦੀ ਕੰਡੀਸ਼ਨ ਕਿਹੋ ਜਿਹੀ ਹੈ ਤੇ ਉਸ ਹਿਸਾਬ ਦੇ ਨਾਲ ਫਿਰ ਪੈਸੇ ਨੇ। ਕੁਝ ਟਾਇਰ ਹਲਕੇ ਸੀ ਇਹਨਾਂ ਦੀ ਕਿਉਂਕਿ ਗੁੱਡੀਆਂ ਅਜੇ ਉੱਤੇ ਵੀ ਲੱਗੀਆਂ ਹੋਈਆਂ ਨੇ ਤੇ ਵੱਲਾ ਆਲਮ ਖੈਰ ਭਾਜੀ ਇੱਥੇ ਬੜਾ ਕੁਝ ਹੁੰਦਾ ਜੀ। ਇੱਥੇ ਦੇ ਟਾਇਰਾਂ ਨੂੰ ਰਿਪੇਅਰ ਵੀ ਕਰ ਦਿੰਦੇ ਨੇ ਫੜ ਕੇ। ਖੈਰ ਉਹਨੇ ਮੈਨੂੰ ਤੇ ਲਿਖ ਕੇ ਦਿੱਤਾ ਕਿ ਭਾਈ ਜਾਨ ਰਿਪੇਅਰਿੰਗ ਦੀ ਗਰੰਟੀ ਤੇ ਪੈਂਚਰ ਪੁੰਚਰ ਵੀ ਕੋਈ ਨਹੀਂ ਹੋਏਗਾ। ਤੇ ਹਰ ਸਾਲ ਮੈਂ ਕਾਬਲੀ ਟਾਇਰ ਪਵਾਉਣਾ ਹੁੰਦਾ ਵਾਂ ਭਾਜੀ। ਅਸਲ 'ਚ ਗੱਲ ਹੈਗੀ ਹੈ ਕਿ ਜਨਰਲ ਦਾ ਟਾਇਰ ਮਿਲਦਾ ਪਿਆ ਸੀ 10,000 ਤੇ 500 ਰੁਪਏ ਦਾ ਜਿਹੜੇ ਲਾ ਕੇ ਆਉਂਦੇ ਨੇ ਗੱਡੀ ਨੂੰ। ਤੇ ਉਹ ਭਾਜੀ ਉਹ ਟਾਇਰ ਹੋ ਜਾਂਦਾ ਸਖਤ। ਉਹ ਟਾਇਰ ਬਹੁਤ ਸਖਤ ਹੈ ਸ਼ੁਰੂ 'ਚ ਨਰਮ ਰਹਿੰਦਾ ਬਾਅਦ 'ਚ ਸਖਤ ਹੋ ਜਾਂਦਾ ਹਾਰਡ ਹੋ ਜਾਂਦਾ। ਫਿਰ ਨਾ ਉਹ ਸਸਪੈਂਸ਼ਨ ਭਾਜੀ ਖਰਾਬ ਕਰਦਾ ਗੱਡੀ ਦੀ ਬੜੀ। ਤੇ ਨਾਲੇ ਮੈਂ ਸਾਈਜ਼ ਥੋੜਾ ਜਿਹਾ ਵੱਡਾ ਪਾਇਆ ਤੇ ਤਾਂ ਕਿ ਗੱਡੀ ਥੋੜੀ ਜਿਹੀ ਉੱਚੀ ਹੋਈ ਜਾਵੇ 55-80-13 ਦਾ। ਤੇ ਜਿਹੜਾ ਲਾ ਕੇ ਆਉਂਦਾ ਉਹ 45-80-13 ਦਾ ਲਾ ਕੇ ਆਉਂਦਾ ਨਹੀਂ 45-75-45-80-13 ਹੁੰਦਾ ਮੇਰੇ ਖਿਆਲ ਨਾਲ ਜਾਂ 45-75-13 ਹੁੰਦਾ। ਖੈਰ ਜਿਹੜਾ ਵੀ ਉਹ ਤੋਂ ਥੋੜਾ ਜਿਹਾ ਉੱਚਾ ਟਾਇਰ ਦਾ ਸਾਈਜ਼ ਪਵਾਇਆ ਤਾਂ ਕਿ ਜਿਹੜਾ ਕਹਿੰਦਾ ਗੱਡੀ ਥੋੜੀ ਜਿਹੀ ਉੱਚੀ ਰਵੇ। ਜਿਹੜੇ ਲੱਥੇ ਨੇ ਟਾਇਰ ਮੇਰੇ ਉਹ ਵੀ ਇਹੀ ਸਾਈਜ਼ ਦੇ ਪਏ ਹੋਏ ਸੀ ਸੇਮ। ਤੇ ਇਹ ਚੌੜਾਈ ਦੇ ਵਿੱਚ ਉੱਡੇਗੀ ਨੇ ਜਿਹੜੇ ਕਿ ਜੈਨਮਨ ਹੁੰਦੇ ਨੇ ਥੋੜਾ ਜਿਹਾ ਫਰਕ ਹੁੰਦਾ। ਜਿਹੜਾ 65-70-80 ਘੇੜੇ 13 ਉਹ ਭਾਜੀ ਬਹੁਤਾ ਚੌੜਾ ਹੋ ਜਾਂਦਾ ਉਹਦੇ ਨਾਲ ਫਿਰ ਫਿਊਲ ਮਾਈਲੇਜ ਉੱਤੇ ਬੜਾ ਫਰਕ ਪੈ ਜਾਂਦਾ ਹੈਗਾ। ਖੈਰ ਬੜਾ ਲਾਜ ਦਾ ਦਿਨ ਤੇ ਭਾਜੀ ਆਪਣਾ ਬਸ ਐਵੇਂ ਹੀ ਨੰਗਾ ਜੇ ਸਮਝ ਲੋਗੇ ਕੰਮ ਹੀ ਨਹੀਂ ਲੱਭਿਆ ਹੈਗਾ। ਫਿਰ ਵੀ ਗੱਡੀ ਤਕਰੀਬਨ ਉਸਤਾਦ ਜੀ ਸਮਝ ਲਓ ਕਿ 35 ਹੈ। ਤੇ ਜਦੋਂ ਮੈਂ ਪੈਟਰੋਲ ਪਵਾਇਆ ਨਾ ਤੇ 1000 ਰੁਪਏ ਦਾ ਤੇਲ ਪਵਾਇਆ ਸੀ ਗੱਡੀ 'ਚ ਤੇ 15-16 ਕਿਲੋਮੀਟਰ ਗੱਡੀ ਉਂਝ ਚੱਲੀ ਸੀ। ਇਹ ਤੁਸੀਂ 60 ਕੀ ਲਾ ਲਓ ਤਕਰੀਬਨ 60 ਕਿਲੋਮੀਟਰ ਗੱਡੀ ਚਲਾਈ ਹੈ। ਤੇ ਪੈਸੇ ਉਸਤਾਦ ਜੀ ਹੁਣ ਸੁੱਕੇ 3 ਤੇ ਰਾਈਡਾਂ ਕੀਤੀਆਂ ਨੇ
ਉਂਝ ਹੀ ਤੁਹਾਨੂੰ ਦੱਸ ਦਿੰਦੇ ਆ। ਪਹਿਲੀ ਰਾਈਡ ਕੋਲ ਦਿੱਤਾ 550 ਰੁਪਇਆ ਭਾਜੀ, ਨਹੀਂ 500 ਤੇ 20 ਰੁਪਏ, ਆਹੋ 500 ਹੀ ਲਾ ਲਓ। ਤੇ ਉਸ ਤੋਂ ਬਾਅਦ ਫਿਰ ਦੂਜੀ ਰਾਈਡ ਕੀਤੀ ਹੈ ਤੇ ਉਹਦੇ ਕੋਲ ਦਿੱਤਾ 1000 ਰੁਪਇਆ। ਉੱਥੇ ਗਿਆ ਵਾਂ ਆਪਣਾ ਸੂਤਰ ਮਿਲ ਲੋ ਗੰਦੇ ਜਿਹੇ ਇਲਾਕੇ ਤੋਂ ਲੈ ਗਿਆ ਫੇਸ 6। ਉੱਥੇ ਜਾ ਕੇ ਭਾਜੀ ਬ੍ਰੇਕ ਵੱਜ ਗਈ, ਫਿਰ ਐਸੀ ਬ੍ਰੇਕ ਵੱਜੀ ਤੇ ਬਾਹਰ ਹਟ ਜਾ ਪਿੱਛੇ। ਫਿਰ ਭਾਜੀ ਉੱਥੋਂ ਦੀ ਫਿਰ ਕਰੀਮ ਦੀ ਰਾਈਡ ਆਈ ਕ੍ਰੈਡਿਟ ਦੀ, ਤੇ ਉਹਨੂੰ ਕਹਿ ਛੱਡ ਦੇ, ਉਹਨੂੰ ਤੇ ਬੇਟੇ ਪਾਓ ਹੀ ਨਾ। ਆ ਹੋ ਗਿਆ ਆਪਣਾ ਉਹ 600 ਰੁਪਏ ਦੀ ਰਾਈਡ ਹੈਗੀ ਸੀ ਉਹ ਜੀ। ਤੇ ਭਾਜੀ ਆ ਬਣ ਗਏ ਤੁਹਾਡਾ ਭਲਾ ਕਰੇ 1000 ਤੇ 1 1000 ਤੇ 5 15 ਤੇ 6 21 ਤੇ ਫਿਰ ਉਸ ਤੋਂ ਬਾਅਦ 1000 ਰੁਪਏ ਲਿੱਤਾ ਭਾਜੀ ਜਿਨ੍ਹਾਂ ਨੂੰ ਉੱਥੇ ਲਾਇਆ ਪੀਸੀ ਹੋਟਲ। 21 ਤੇ 3100 ਰੁਪਇਆ ਫੜਿਆ ਭਾਜੀ, ਤੇ 1000 ਰੁਪਏ ਦਾ ਪੈਟਰੋਲ ਲੱਗਾ। ਤੇਲ ਅਜੇ ਗੱਡੀ 'ਚ ਹੈਗਾ, ਮਤਲਬ ਕਿ 1000 ਦਾ ਸਾੜ ਹੀ ਗਿਆ। ਤੇਲ ਕੱਲ ਜਿੰਨਾ ਗੱਡੀ 'ਚ ਹੈਗਾ ਸੀ ਉਨਾ ਹੀ ਹੁਣ ਹੈਗਾ, ਕਿਉਂਕਿ ਹੁਣੀ ਸੈੱਲ ਡਿੱਗਿਆ ਤੇ ਇਹਦਾ ਸੈੱਲ ਵੀ 30 ਕਿਲੋਮੀਟਰ ਚੱਲੇਗਾ ਸਕੂਲ ਦੇ ਨਾਲ। ਤੇ ਭਾਜੀ 1500 2000 ਰੁਪਇਆ ਬੱਚਤ ਥੋੜੀ ਹੈਗੀ, ਇਹਨਾਂ ਦਾ ਮਜ਼ਾ ਥੋੜੀ ਆਉਂਦਾ। ਖੈਰ ਹੁਣ ਆਸਾ ਸਭ ਦੀ ਰੂਟੀਨ ਸੈਟਲਮੈਂਟ ਕਰਦੇ ਆ। ਤੇ ਹੁਣ ਮੈਂ ਸੋਚ ਰਿਹਾ ਭਾਜੀ ਹੁਣ ਕੰਗੀ ਦਾ ਵੀ ਕੰਮ ਕਰਾ ਲਾਂ 1-2 ਦਿਨ 'ਚ, ਤਾਂ ਕਿ ਜਿਹੜਾ ਹੈਗਾ ਨਾ ਆਪਣਾ ਟਾਇਰ ਸਾਡੇ ਖਰਾਬ ਨਾ ਹੋ। ਕੰਗੀ ਦੀ ਆਵਾਜ਼ ਆ ਰਹੀ ਥੋੜੀ ਜਿਹੀ, ਉਹਨੂੰ ਮੈਂ ਕਿਹਾ ਵੀ ਸੀ ਕਿ ਕੰਗੀ ਵੀ ਕਰਦੇ ਯਾਰ, ਮੈਨੂੰ ਲੱਗਦਾ ਇਹਦੇ 'ਚ ਖਰਾਬ ਹੈਗਾ। ਨਹੀਂ ਕਹਿੰਦਾ ਨਹੀਂ ਸਹੀ ਹੈ ਮਿਸਤਰੀ। ਤੇ ਉਹ ਬਸ ਫਿਰ ਉਹ ਹੁਣ ਕੰਗੀ ਦੀ ਆਵਾਜ਼ ਆਈ ਹੈ, ਸ਼ਾਖਾਂ ਦੀ ਸ਼ਾਖ ਦੇ ਪਿੱਛੇ ਨਵੇਂ ਪਵਾਏ ਨੇ। ਕੰਗੀ ਜੀ ਥੋੜੀ ਜਿਹੀ ਬਲੇ ਹੈਗੀ ਹੈ ਜਿੰਨੀ ਵਾਰ ਤੋਂ ਇਸ ਟਾਈਮ ਆਵਾਜ਼ ਆ ਰਹੀ ਮੈਨੂੰ ਪਲੇਨ ਰੋਡ ਦੇ ਉੱਤੇ ਵੀ ਨਾ, ਲੇਕਿਨ ਸਟੀਅਰਿੰਗ ਇੰਜਨ ਕਰਨ ਦੇ ਨਾਲ ਆਵਾਜ਼ ਕੋਈ ਨਹੀਂ ਆਉਂਦੀ ਹੈਗੀ, ਹੈਰਤ ਵਾਲੀ ਗੱਲ। ਹਾਲਾਂਕਿ ਕੰਗੀ ਦੀ ਆਵਾਜ਼ ਦਾ ਪਤਾ ਚੱਲ ਜਾਂਦਾ ਅਗਰ ਸਟੀਅਰਿੰਗ ਅਸੀਂ ਖੱਬੇ ਸੱਜੇ ਕਰੀਏ ਨਾ ਤੇਜ਼ੀ ਦੇ ਨਾਲ, ਤੇ ਭਾਜੀ ਠੱਕ ਕਰਕੇ ਆਵਾਜ਼ ਆਉਂਦੀ ਹੈ, ਉੱਥੋਂ ਦੀ ਪਤਾ ਚੱਲ ਜਾਂਦਾ ਕਿ ਸਟੀਅਰਿੰਗ ਦੀ ਆਵਾਜ਼ ਕੰਗੀ ਦੀ ਆਵਾਜ਼ ਹੈ। ਲੇਕਿਨ ਇਹਦਾ ਉਹਦੀ ਪਤਾ ਕੋਈ ਨਹੀਂ ਚੱਲਦਾ ਪਿਆ। ਖੈਰ ਭਾਜੀ ਵੀਡੀਓ ਬੜੀ ਲੰਮੀ ਹੋ ਜਾਏਗੀ, ਇਨਸ਼ਾਅੱਲਾ ਸੁਭਾਅ ਨੂੰ ਟਾਈਮ ਨਿਕਲਾਂਗੇ। ਹੁਣ ਜਰਾ 2-3 ਦਿਨ ਕੰਮ ਕਰ ਲਈਏ ਤੇ ਫਿਰ ਉਸ ਤੋਂ ਬਾਅਦ ਇਹਦਾ ਸਸਪੈਂਸ਼ਨ ਦਾ ਕੰਮ ਕਰਾਵਾਂਗੇ। ਤੇ ਮਿਲਾਂਗੇ ਹੁਣ ਇਨਸ਼ਾਅੱਲਾ ਹੁਣ ਤੁਹਾਨੂੰ ਕੱਲ ਨਵੇਂ ਵਲੋਗ ਦੇ ਵਿੱਚ। ਸਾਰੇ ਭਰਾ ਆਪਣਾ ਖਿਆਲ ਰੱਖਣਾ ਜੀ। ਅੱਲਾ ਹਾਫਿਜ਼।